हेलो जी, कितना हाल चाल जी? ठीक ठाक हो जी? हो गए जी? हाँ जी, सारे आ गए थले। कितना ठीक ठाक हो जी सारे? माफ़ी चाहुंदे, अज थोड़े ऑड टाइम के उत्ते लाइव हो रहे हैं, तो अर्ली मॉर्निंग हाले सवेर दे 7:15 होए ने। मैं एक्चुअली जदों पंजाब तो आए सी, राइट नाउ वी आर इन, असी है गया गुवाहाटी असाम। तो जदों उतों चले सी तो मैं कह गया भी गुवाहाटी जाके शूटिंग तो लाइव पावे, तो दिखावे सूबेदार जोगिंदर सिंह की शूटिंग किदा चल रही है, की जलवा हो रहा। पर मैंने याद आ भी जब तुम तो पता होना, जो पहला असी द्रास शूटिंग करते जी, मैं कई बार दस्या कि साढ़े फोन नहीं सी चलते। भाई कहना इस टाइम भाई की लेना भाजी इन्नी अर्ली, मैं उही कह रहा भी वो दराज साढ़े फोन नहीं चलते आ, शूटिंग साड़ी इतें भी जिते हैगी है, क्योंकि असी रुके तो हुए हाँ गुवाहाटी, बट इतों निकलते हाँ जाने आप मेघालय। सो मेघालय जाके उत्थे शूटिंग हो रही है, तो उत्थे फिर फोन नहीं चलते है। सो फोन नहीं चलते तो उतों लाइव पै नहीं सकया। मैं कल गुगू गिल भाजी नाल सीगा, मैं सोचा भी चलो उन्हां दीआं गल्लां बातां थोड़े नाल कराउने आ, पर फोन चलिया ही नहीं यार, उत्थे जाके गल बनी नहीं गई। ते वन इज़ द फिल्म आउट, फिल्म मेरे 6 अप्रैल मैं लिखिया भी आ, ते सारे थले मैसेज आ रहे हैं, बेस्ट विशेज जी सूबेदार जोगिंदर सिंह ली, थैंक यू जी, थैंक यू सो मच। सो उ गड़बड़ हो गई जी, भी और उत्थे जाके फोन नहीं चलिया, तो अज मैं कहा चलो सवेरे सवेरे शूटिंग दे जाण लगे जी, ब्रेकफास्ट कर रहे थे, तो मैं कहा थोनू लाइव होके हैलो हाय बोल दिए जी। काफ़ी लम्मा चौड़ा मैसेज भाई ने लिखता, गुड मॉर्निंग जी वीरे, गुड मॉर्निंग का मैसेज सीगा। मैं क्या पता नहीं भाई, डिवाइन ब्लस ऑल, थोड़ा अंग्रेजी च हथ तंग आता करके गड़बड़ होती है। भुल्लर साहब आ गए सवेरे सवेरे, सत श्री अकाल भुल्लर साहब, इनिया सत श्री अकाल महाराज, जिदा जी ठीक ठाक हो? सो किदा हाल चाल है जी? आसाम कितें हो भीरे तुसीं? कहना बलजिंदर जी भीरे असी आसाम फिलहाल तो गुवाहाटी हाँ जी, गुवाहाटी होटल जाए इतने, तो बस हूँ चले हाँ जी, असी जाना शूटिंग चलती है साड़ी। मैं एमाजॉन तो याद रखा है, जी एमाजॉन साइट है, वो तो शूटिंग है जी एमाजोंग, एमाजोंग AMAJONG है या ZONG है, कुछ इदा का एमाजोंग है, वो मेघालय च पैंदा। सो उत्थे शूटिंग है जी। भाजी द्रास से नेटवर्क नेटवर्क बिल्कुल क्लियर नहीं चलता फोन का, मैं काफ़ी लंबे टाइम तो उत्थे 1 साल पहला ही भाजवा अल्लाह ढिलों साहब वो द्रास से, क्यों कहते उत्थे नेटवर्क बिल्कुल उत्थे चलता नहीं गया जी, खास करके जिथे साड़ी शूटिंग सी उत्थे तां जमा ही नहीं चलता। सो हुण भी जिथे शूट आ इत्थे बिल्कुल ही नहीं चलता फोन, मतलब हुंदा ना कि माड़ा मोटा 19-21 चलता होवे, डेड। सो बिल्कुल नहीं है जी। सो उस करके उत्थों लाइव तुहाडे नाल हो नहीं पाए, कल नूं परसों नूं किसे दिन टाइम कढ के गुगू भाजी नाल तुहानूं इत्थों थल्लों गल्लां बातां करावांगे। बाकी क्योंकि जिहड़ा पार्ट आ फिल्म दा सूबेदार दा, ये हैगा सैकेंड वर्ल्ड वॉर दा, सैकेंड वर्ल्ड वॉर दे विच सूबेदार जोगिंदर सिंह जी गए सीगे। सो ये जिहड़ी लड़ाई सीगी, ये वही लड़ाई सीगी, गोरियां वाली लड़ाई सीगी ये। सो वैसे तां ये जदों इंग्लैंड वाले पासों लड़े सीगे जापानियां दे नाल, वो लड़ाई है ये। सो साडी फिल्म च तां एक छोटा जिहा हिस्सा, कोई ज़्यादा लम्मा चौड़ा नहीं है, तो मुद्दा साडा उही आ देश की लड़ाई वाला, क्योंकि ये मुद्दा देश की लड़ाई वाला नहीं है, ये मुद्दा होर है। ये तो आपां भी किसी नाल किसी के पिछे लगे हुए आपां, वो फॉर्मेट है इस कहानी दे विच, इस लड़ाई दे विच। सो जिहड़ा असली मुद्दा है वो साडा अपनी देश की लड़ाई वाला वा। सो वो जल्दी थोनू पेश करांगे जी, वह ट्रेलर आने वाला, ट्रेलर रेडी स्टडी हो गया वा, बस छेती खिंच देना। वाह जी वाह, 1 मिनट भाई कहना बोलो जी एक बारी सारे जने, वाहिगुरु नानक नाम चढ़दी कला, तेरे पाणे सरबत दा भला, सतनाम श्री वाहिगुरु, सत श्री अकाल जी, सत श्री अकाल। सो
ਜ਼ਰੂਰ ਵੀਰੇ ਬਿੰਦਰ ਬਿੰਦਰੀ ਤਾਲੀ ਵਾਲਾ ਜ਼ਰੂਰ ਬਾਈ ਜੀ ਕਿੱਦਾਂ ਠੀਕ ਠਾਕ ਹੋ ਜੀ ਆਲਸੋ ਬਿਗ ਸਲਿਊਟ ਟੂ ਆਰ ਹੀਰੋਜ਼ ਥੈਂਕ ਯੂ ਜੀ ਸਲਿਊਟ ਹੀ ਚਾਹੀਦਾ ਹੀਰੋਆਂ ਨੂੰ ਜੀ ਉਹਨਾਂ ਲਈ ਤਾਂ ਫਿਲਮ ਬਣਾ ਰਹੇ ਹਾਂ ਇਹ ਸੋ ਲੋਕ ਸਾਨੂੰ ਅਕਸਰ ਤੌਰ ਦੇ ਉੱਤੇ ਤੁਹਾਡੇ ਲਈ ਉਹ ਕਹਿ ਸੁਣਨ ਨੂੰ ਮਿਲਦੀ ਹੈ ਇਹ ਚੀਜ਼ ਵੀ ਇੱਦਾਂ ਦੀਆਂ ਫਿਲਮਾਂ ਫਨ ਲਵਿੰਗ ਜੇ ਉਹ ਤਾਂ ਬਣਾਉਂਦੇ ਹੋ ਸੋ ਜਿਨ੍ਹਾਂ ਨੇ ਦੇਸ਼ ਲਈ ਬੜਾ ਕੁਛ ਕੀਤਾ ਸੋ ਉੱਦਾਂ ਦੀਆਂ ਫਿਲਮਾਂ ਕਿਉਂ ਨਹੀਂ ਬਣਾਉਂਦੇ ਹੈਗੇ ਸੋ ਉਸੇ ਕਰਕੇ ਕਿਉਂਕਿ ਫਿਲਮ ਇੱਕ ਬਣਾਉਣ ਨੂੰ ਬਹੁਤ ਸਮਾਂ ਲੱਗ ਜਾਂਦਾ ਫਟਾਫਟ ਤਾਂ ਸਾਰੇ ਸਬਜੈਕਟ ਬਣ ਨਹੀਂ ਸਕਦੇ ਹੈਗੇ ਬਟ ਜੋ ਜੋ ਸਾਨੂੰ ਚੰਗੇ ਲੱਗਦਾ ਕਿਉਂਕਿ ਕਈ ਸਬਜੈਕਟਾਂ ਦੇ ਉੱਤੇ ਆਲਰੇਡੀ ਫਿਲਮਾਂ ਬਣੀਆਂ ਹੁੰਦੀਆਂ ਨੇ ਕਈਆਂ ਦੇ ਉੱਤੇ ਆਪਾਂ ਬਣਾਉਣੀਆਂ ਹੁੰਦੀਆਂ ਨੇ ਸੋ ਸਮਾਂ ਲੱਗਦਾ ਸੋ ਉਹ ਕੱਢ ਕੇ ਕੋਈ ਚੀਜ਼ ਵਧੀਆ ਲੈ ਕੇ ਆਉਣੀ ਬੜੀ ਔਖੀ ਹੋ ਜਾਂਦੀ ਆ ਸੋ ਜੋਗਿੰਦਰ ਸਿੰਘ ਜੀ ਦਾ ਸਬਜੈਕਟ ਲਿਆਂਦਾ ਸੀ ਕੱਢ ਕੇ ਤੁਹਾਨੂੰ ਘੈਂਟ ਲੱਗੇਗਾ ਜੀ ਨੇਹਾ ਜੀ ਬੈਸਟ ਆਫ ਲੱਕ ਫੋਰ ਯੂ ਮੂਵੀ ਥੈਂਕ ਯੂ ਜੀ ਥੈਂਕ ਯੂ ਪ੍ਰਿੰਸ ਪੰਨੂ ਜੀ ਹੁਣ ਆਪਾਂ ਮਾਰਦੇ ਹਾਂ ਗੱਲਾਂ ਬਾਤਾਂ ਤੁਹਾਨੂੰ ਦੱਸ ਦਿੱਤਾ ਵੀ ਆਪਾਂ ਕਿੱਥੇ ਹਾਂ ਬੀਹੂ ਡਾਂਸ ਇਜ਼ ਫੇਮਸ ਇਨ ਅਸਾਮ ਡੂ ਇਟ ਮਹਿੰਦਰ ਵਿਰਕ ਜੀ ਕਹਿੰਦੇ ਵੀਰੇ ਇਹ ਤਾਂ ਹੁਣ ਪਤਾ ਨਹੀਂ ਹੈ ਵੀ ਕਿਹੜਾ ਡਾਂਸ ਆ ਮੈਂ ਜਿਵੇਂ ਇੱਥੇ ਆ ਪਿੱਛੇ ਮੇਰੇ ਕਮਰੇ 'ਚ ਲੱਗੀ ਹੋਈ ਆ ਪੇਂਟਿੰਗ ਜੀ ਜਦੋਂ ਮੈਂ ਇੱਧਰੋਂ ਲਿਫਟ ਵਾਲੇ ਪਾਸਿਓਂ ਚੜ੍ਹਦਾ ਤਾਂ ਉੱਥੇ ਬਹੁਤ ਲੱਗੀਆਂ ਹੋਈਆਂ ਨੇ ਇੱਦਾਂ ਨੱਚਣ ਨੁੱਚਣ ਵਾਲੀਆਂ ਮੈਂ ਉਹ ਖਿੱਚ ਕੇ ਦੇਖੂੰਗਾ ਜੀ ਕਿਹੜੀਆਂ ਫੋਟੋਆਂ ਵੀ ਕਿਹੜੇ ਕਿਸ ਤਰੀਕੇ ਦਾ ਜਲਵਾ ਹੈ ਉੱਥੇ ਲਿਖਿਆ ਹੋਇਆ ਸੀ ਵੀ ਇਹ ਚੱਲਦੀਆਂ ਨੇ ਅਤੇ ਕਮ ਟੂ ਟੋਰੰਟੋ ਫੋਰ ਸ਼ੋ ਜ਼ਰੂਰ ਵੀਰੇ ਪ੍ਰੀਤ ਵੀਰੇ ਜ਼ਰੂਰ ਆਵਾਂਗੇ ਜੀ ਜੀ ਗੁੱਡ ਲੱਕ ਵੀਰੋ ਡਿਫਰੈਂਟ ਮੂਵੀ ਲੱਗਦੀ ਹੈ ਜੀ ਥੈਂਕ ਯੂ ਸੋ ਮੱਚ ਰਹਿਣਾ ਟਫ ਸ਼ੂਟ ਕਰਨਾ ਤਾਂ ਬਹੁਤ ਔਖਾ ਹੈ ਥੈਂਕ ਯੂ ਵੀਰੇ ਲਵ ਢਿੱਲੋਂ ਸਾਹਿਬ ਕਹਿੰਦੇ ਜੀ ਉੱਥੇ ਸ਼ੂਟ ਕਰਨਾ ਬੜਾ ਔਖਾ ਵਾ ਉੱਥੇ ਵੀਰੇ ਦਰਾਸ ਦੇ ਵਿੱਚ ਤਾਂ ਸ਼ੂਟ ਕਰਨਾ ਵਾਕਿਆ ਹੀ ਔਖਾ ਸੀਗਾ ਬਟ ਸਾਡੀ ਆਲਮੋਸਟ 50-55 ਦਿਨ ਦੀ ਸ਼ੂਟਿੰਗ ਸੀਗੀ ਕਿਉਂਕਿ ਉੱਥੇ ਰਹਿਣਾ ਹੀ ਵੈਸੇ ਤਾਂ ਔਖਾ ਵਾ ਸਲਿਊਟ ਆ ਸਾਡੇ ਫੌਜੀ ਵੀਰਾਂ ਨੂੰ ਜਿਹੜੇ ਉੱਥੇ ਰਹਿੰਦੇ ਨੇ ਅਤੇ ਉੱਥੇ ਬਹੁਤ ਔਖਾ ਜ਼ਿਆਦਾ ਮਤਲਬ ਹਰ ਚੀਜ਼ ਦੀ ਪ੍ਰੋਬਲਮ ਹੈ ਉੱਥੇ ਪਰ ਮੈਨੂੰ ਯਾਦ ਆ ਕਿ ਜਦੋਂ ਮੈਂ ਉੱਥੇ ਗਿਆ ਮੈਨੂੰ ਕਈ ਬੰਦੇ ਮਿਲੇ ਉੱਥੇ ਆਲਮੋਸਟ ਕਹਿੰਦੇ 20,000 ਦੇ ਲਗਭਗ ਆਪਣੇ ਫੌਜੀ ਵੀਰ ਰੁਕੇ ਹੋਏ ਨੇ ਸੋ ਬੜੀਆਂ ਰੈਜੀਮੈਂਟਸ ਨੇ ਉੱਥੇ ਜਿਹੜੀਆਂ ਰੁਕੀਆਂ ਹੋਈਆਂ ਨੇ ਅੱਡ ਅੱਡ ਜਗ੍ਹਾ ਤੋਂ ਬੰਦੇ ਮੈਨੂੰ ਮਿਲਣ ਆਉਂਦੇ ਸੀਗੇ ਆਪਣੇ ਪੰਜਾਬੀ ਮੁੰਡੇ ਬਹੁਤ ਆਉਂਦੇ ਸੀਗੇ ਅਤੇ ਕੀ ਕਹਿ ਰਿਹਾ ਵੀਰੇ ਭਾਅ ਜੀ ਤੁਹਾਨੂੰ ਫਾਈਟਰ ਦੇ ਰੂਪ 'ਚ ਦੇਖਣ ਦਾ ਮਜ਼ਾ ਆਊਗਾ ਥੈਂਕ ਯੂ ਵੀਰੇ ਥੈਂਕ ਯੂ ਸੋ ਮੱਚ ਕਰਨਜੀਤ ਜੀ ਥੈਂਕ ਯੂ ਸੋ ਮੱਚ ਬਲਜਿੰਦਰ ਥੈਂਕ ਯੂ ਵੀਰੇ ਸਿਆਲਕੋਟ ਸਾਹਿਬ ਥੈਂਕ ਯੂ ਜੀ ਮਿਹਰਬਾਨੀ ਸਾਰਿਆਂ ਦੀ ਪੰਗੂ ਸਾਹਿਬ ਸਤਿ ਸ਼੍ਰੀ ਅਕਾਲ ਜੀ ਕਿੱਦਾਂ ਜੀ ਠੀਕ ਠਾਕ ਨਵਦੀਪ ਗਰਿਆਲ ਜੀ ਕਿੱਦਾਂ ਜੀ ਰੋਹਨ ਜੀ ਸਾਰਿਆਂ ਦਾ ਵੀਰੇ ਬਹੁਤ ਬਹੁਤ ਥੈਂਕ ਯੂ ਸਵੇਰੇ ਸਵੇਰੇ ਕਿਉਂਕਿ ਮੈਨੂੰ ਲੱਗਦਾ ਕਈ ਤਾਂ ਵੀਰ ਮੈਨੂੰ ਤਾਂ ਬਾਹਰ ਲਿਆਉਣੇ ਨੇ ਕੈਨੇਡਾ ਅਮਰੀਕਾ ਵਾਲੇ ਜਿਹੜੇ ਉੱਠੇ ਹੋਏ ਨੇ ਇੰਡੀਆ ਵਾਲਿਆਂ ਦਾ ਤਾਂ ਚਾਂਸ ਘੱਟ ਲੱਗਦੇ ਆ ਮੈਨੂੰ ਇਸ ਟਾਈਮ ਉੱਠਣ ਦੇ ਮੈਂ ਪਹਿਲਾਂ ਹੀ ਸੋਚ ਰਿਹਾ ਸੀ ਮੈਂ ਕਿਹਾ ਮੈਂ ਲਾਈਵ ਹੋ ਜਾਣਾ ਪਰ ਮੈਨੂੰ ਲੱਗਦਾ ਕਿਸੇ ਨੇ ਇੰਨੀ ਜਲਦੀ ਉੱਠੇ ਅੱਠੇ ਨਹੀਂ ਹੋਣਾ ਹੈਗਾ ਸੋ ਕਿਉਂਕਿ ਕੱਲ੍ਹ ਮੈਂ ਰਾਤੀ ਜਦੋਂ ਆਇਆ ਤਾਂ ਮੈਂ ਸੋਚਿਆ ਲਾਈਵ ਉਹਨਾਂ ਮਾਰ ਲੇਟ ਬਹੁਤ ਹੋ ਗਏ ਇੱਥੋਂ ਸਾਨੂੰ ਹੁਣ ਸ਼ੂਟਿੰਗ 'ਤੇ ਪਹੁੰਚਣ ਨੂੰ ਐਟ ਲੀਸਟ 2.5 ਘੰਟੇ ਲੱਗਣੇ ਨੇ ਜੀ ਅਤੇ ਪਰ ਉੱਧਰ ਕੋਈ ਨੇੜੇ ਹੋਟਲ ਹੀ ਨਹੀਂਗਾ ਉਸ ਤੋਂ ਗਾ ਕੋਈ ਹੋਟਲ ਨਹੀਂ ਹੈ ਕੱਚੇ ਪੱਕੇ ਪਿੰਡ ਚੱਲ ਪੈਂਦੇ ਨੇ ਅਤੇ ਸੜਕ ਵੀ ਤਕ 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 ਇੱਦਾਂ ਹੀ ਚੱਲਦੀ ਆ ਸੋ ਉੱਧਰ ਜਾ ਕੇ ਸ਼ੂਟਿੰਗ ਆ ਜੰਗਲਾਂ ਦੇ ਵਿੱਚ ਕਿਉਂਕਿ ਸਾਨੂੰ ਲੋਕੇਸ਼ਨ ਸਾਨੂੰ ਏਰੀਆ ਇੱਦਾਂ ਦਾ ਚਾਹੀਦਾ ਸੀ ਇਹ ਵਾਰ ਸੀ ਜਿਹੜੀ ਇਹ ਬਰਮਾ ਦੇ ਨਾਲ ਉਹ ਜਪਾਨੀਆਂ ਵਾਲੀ ਵਾਰ ਸੀਗੀ ਉਹਦੇ 'ਚ ਇਸੇ ਟਾਈਪ ਦਾ ਫੀਲ ਸੀਗਾ ਅਸੀਂ ਫਿਲਮ ਦੇ ਵਿੱਚ ਜੋ ਵੀ ਚੀਜ਼ਾਂ ਕੀਤੀਆਂ ਨੇ ਕੋਸ਼ਿਸ਼ ਕੀਤੀ ਆ ਕਿ ਬਿਲਕੁਲ ਰਿਐਲਿਟੀ ਦੇ ਨੇੜੇ ਰਹਿ ਕੇ ਕੀਤਾ ਜਾਵੇ ਕਿਉਂਕਿ ਬਾਇਓਪਿਕ ਆ ਇਹਦੇ 'ਚ ਕੋਈ ਝੂਠ ਤੂਫਾਨ ਆਪਾਂ ਪਾ ਨਹੀਂ ਸਕਦੇ ਫੇਕ ਚੀਜ਼ਾਂ ਨਹੀਂ ਸੀਗੀਆਂ ਸੋ ਜਿੱਦਾਂ ਜਿੱਦਾਂ ਦੀਆਂ ਸਾਨੂੰ ਜੋਗਿੰਦਰ ਸਿੰਘ ਜੀ ਦੀ ਫੈਮਿਲੀ ਤੋਂ ਜਾਂ ਆਰਮੀ ਤੋਂ ਜਾਂ ਹਰ ਪਾਸਿਓਂ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਆ ਜਿਹੜੇ ਬੰਦਿਆਂ ਨੂੰ ਅਸੀਂ ਪੂਰੀ ਰਿਸਰਚ ਨਾਲ ਲੱਭਿਆ ਕੀਤਾ ਜੋ ਜੋ ਉਹਨਾਂ ਨੇ ਦੱਸਿਆ ਸੀ ਉਸੇ ਪੈਟਰਨ ਦੇ ਅਕੋਰਡਿੰਗ ਇਹ ਫਿਲਮ ਬਣਾਈ ਹੈ ਸੋ ਟੀਜ਼ਰ ਤੁਸੀਂ ਦੇਖਿਆ ਖਤਰਨਾਕ ਟੀਜ਼ਰ ਸੀ ਬਾਈ ਜੀ ਪਾਕਿਸਤਾਨੀਆਂ ਦੇ ਮੈਸੇਜ ਪੜ੍ਹ ਦਿਓ ਵੀਰੇ ਪੜ੍ਹਦਾ ਮੈਂ ਮੈਸੇਜ ਸਾਰਿਆਂ ਦੇ ਮੈਸੇਜ ਮੈਂ ਕੋਈ ਨਹੀਂ ਚੜ੍ਹਦਾ ਹੈਗਾ ਕੋਈ ਖੱਬੇ ਸੱਜੇ ਰਹਿ ਗਿਆ ਹੋਵੇ ਗੱਲਾਂ ਮਾਰ ਦੇਦਾ ਤਾਂ ਮਾਫ਼ੀ ਚਾਹੁੰਦਾ ਵਾਂ ਮੈਸੇਜ ਨਹੀਂ ਮੈਂ ਛੱਡਦਾ ਜੀ ਸਾਊਦੀ ਅਰਬ ਨੀ ਆਈ ਡੀ ਫਰੈਂਡ ਬਾਈ ਪਤਾ ਨਹੀਂ ਲੱਗਿਆ ਤੂੰ ਕੀ ਕਹਿ ਰਿਹਾ ਹਰਭਜਨ ਕਾਕਾ ਜੀ ਕਹਿੰਦੇ ਆ ਕਮਿੰਗ ਟੂ ਜੰਮੂ ਕਸ਼ਮੀਰ ਬਰੋ ਜੰਮੂ ਕਸ਼ਮੀਰ ਤਾਂ ਨਹੀਂ ਅਸੀਂ ਆ ਰਹੇ ਹੈਗੇ ਵੀਰੇ ਕਿਉਂਕਿ ਫਿਲਮ ਦੇ ਵਿੱਚ ਅਸੀਂ ਉੱਤੇ ਉੱਧਰ ਨਹੀਂ ਕੋਈ ਸ਼ੂਟ ਕਰ ਰਹੇ ਹੈਗੇ ਫਿਲਹਾਲ ਤਾਂ ਇੱਧਰ ਹੀ ਨੇ ਜੀ ਆਹ ਹੁਣ ਇਹ ਰਹਿ ਗਿਆ ਇੱਕ ਦਿਨ ਦਾ ਮੇਰਾ ਸ਼ੂਟ ਪਿਆ ਵਾ ਕੁਫਰੀ ਸੋ ਲਾਸਟ ਅਤੇ ਫਿਲਮ ਆਲਮੋਸਟ ਸਾਡੀ ਲੋਕ ਆ ਇਹ ਛੋਟੇ ਛੋਟੇ ਸੀਨ ਨੇ ਜੀ ਵਿੱਚ ਨਿੱਕੇ ਨਿੱਕੇ ਇੱਥੇ ਵਾਲਾ ਵੀ ਇਹ ਕੋਈ ਜ਼ਿਆਦਾ ਲੰਮਾ ਸੀਕੁਐਂਸ ਨਹੀਂ ਹੈਗਾ
ਜਿਹੜੀ ਮੇਨ ਫਿਲਮ ਆ ਮੇਜਰ ਉਹ ਸਾਰੀ ਸ਼ੂਟ ਹੋ ਚੁੱਕੀ ਆ, ਰੈਡੀ ਆ, ਡੱਬ ਹੋ ਗਈ ਆ, ਬੈਕਗਰਾਊਂਡ 'ਤੇ ਚਲੇ ਗਈ ਆ, ਸਾਰਾ ਕੁਛ ਉਹਦਾ ਕੰਪਲੀਟ ਹੀ ਆ, ਅਤੇ ਇਹ ਵੀ ਨਾਲ ਦੀ ਨਾਲ ਇਹ ਜਾਈ ਜਾ ਰਿਹਾ ਵਾ। ਟੀਜ਼ਰ ਔਸਮ ਸੀ ਵੀਰੇ, ਬ੍ਰਿਟਿਸ਼ਰ ਨੇ ਰਿਵਿਊ ਕੀਤਾ ਸੀ, ਆਲਮੋਸਟ ਕਰਾਈਡ। ਥੈਂਕ ਯੂ ਵੀਰੇ ਨਵਪ੍ਰੀਤ ਜੀ, ਕਿਆ ਬਾਤ ਹੈ ਜੀ। ਸੋ ਜਿਹਨਾਂ ਜਿਹਨਾਂ ਨੂੰ ਟੀਜ਼ਰ ਵਧੀਆ ਲੱਗਿਆ, ਜੇ ਟੀਜ਼ਰ ਤੁਸੀਂ ਨਹੀਂ ਦੇਖਿਆ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਸੂਬੇਦਾਰ ਜੋਗਿੰਦਰ ਸਿੰਘ ਦਾ ਟੀਜ਼ਰ ਮੇਰੇ ਪੇਜ ਦੇ ਉੱਤੇ ਵੀ ਸ਼ੇਅਰ ਕੀਤਾ ਹੋਇਆ ਵਾ, ਯੂਟਿਊਬ ਦੇ ਉੱਤੇ ਵੀ ਹੋਊਗਾ, ਸਾਗਾ ਮਿਊਜ਼ਿਕ ਦੇ ਓਫਿਸ਼ੀਅਲ ਯੂਟਿਊਬ ਚੈਨਲ ਦੇ ਉੱਤੇ ਜਾ ਕੇ ਦੇਖ ਸਕਦੇ ਹੋ ਤੁਸੀਂ। ਸੋ ਦੱਸਿਓ ਕਿੱਦਾਂ ਦਾ ਲੱਗਿਆ। ਅਤੇ ਪੋਸਟਰ ਅਸੀਂ ਫਿਲਮ ਦਾ ਜਿਹੜਾ ਓਫਿਸ਼ੀਅਲ ਪੋਸਟਰ, ਕਿਉਂਕਿ ਪਹਿਲਾਂ ਮੇਰੀ ਲੁੱਕ ਰਿਵੀਲ ਕੀਤੀ ਸੀ, ਜਿਹੜੀਆਂ ਆਪਾਂ ਫੋਟੋਆਂ ਕੀਤੀਆਂ ਸੀਗੀਆਂ ਉਹ ਇੱਕ ਦੋ ਕੱਢੀਆਂ, ਓਫਿਸ਼ੀਅਲ ਪੋਸਟਰ ਬਸ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਰਿਲੀਜ਼ ਕਰ ਰਹੇ ਹਾਂ, ਉਹਦੀਆਂ ਵੀ ਅਪਡੇਟਾਂ ਤੁਹਾਨੂੰ ਜਲਦੀ ਦੇਵਾਂਗੇ। ਕੈਰੀ ਓਨ ਜੱਟਾ 1 ਜੂਨ ਨੂੰ ਆ ਰਹੀ ਆ ਅਮਿਤ ਵੀਰੇ, ਉਹ ਰੈਡੀ ਆ ਜੀ। ਇਸ ਤੋਂ ਬਾਅਦ ਸਿੱਧਾ ਆਪਾਂ ਉਹਦੇ 'ਤੇ ਚੱਲ ਜਾਂਗੇ ਜ਼ਰੂਰ ਜੀ। ਥੈਂਕ ਯੂ ਵੀਰੇ ਪ੍ਰੀਤ ਸਾਹਿਬ, ਥੈਂਕ ਯੂ ਸੋ ਮੱਚ। ਵਿਕਰਮ ਵੀਰੇ ਥੈਂਕ ਯੂ ਸੋ ਮੱਚ ਸਾਰਿਆਂ ਦਾ। ਸੋ ਬਾਕੀ ਗੱਲਾਂ ਬਾਤਾਂ ਕਰਾਂਗੇ ਜੀ ਕੱਲ੍ਹ ਨੂੰ ਜਾਂ ਅੱਜ ਨੂੰ, ਅੱਜ ਸ਼ਾਮ ਨੂੰ ਦੇਖਦੇ ਹਾਂ ਜਦੋਂ ਹੀ ਨੈੱਟਵਰਕ 'ਚ ਆਉਂਦੇ ਹਾਂ, ਜੇ ਸਮਾਂ ਹੋਇਆ ਤਾਂ ਅੱਜ ਤੁਹਾਨੂੰ ਦਿਖਾਵਾਂਗੇ। ਅਤੇ ਮੈਨੂੰ ਪਤਾ ਆਪਣੇ ਬੰਦੇ ਪੰਜਾਬੀ ਵੀਰ ਇੱਧਰਲੇ ਪਾਸੇ ਨੂੰ ਘੱਟ ਹੀ ਆਉਂਦੇ ਨੇ, ਸੋ ਮੈਨੂੰ ਤਾਂ ਕੋਈ ਮਿਲਿਆ ਨਹੀਂ, ਜਾਣਦਾ ਨਹੀਂ ਸੀ ਜਿਹੜਾ ਇੱਧਰ ਆਇਆ ਹੋਇਆ ਸੀ। ਮੈਂ ਪੁੱਛਦਾ ਸੀ ਸਾਰਿਆਂ ਨੂੰ ਕਿੱਦਾਂ ਦਾ ਮਾਹੌਲ ਹੋਊ। ਸੋ ਸ਼ਾਮ ਨੂੰ ਤੁਹਾਨੂੰ ਜਾਂ ਕੱਲ੍ਹ ਨੂੰ ਇੱਕ ਅੱਧੇ ਦਿਨ ਤੱਕ ਤੁਹਾਨੂੰ ਦਿਖਾਉਂਦੇ ਹਾਂ ਗੁਹਾਟੀ ਕਿੱਦਾਂ ਦਾ ਅਤੇ ਆਸਾਮ ਦੀ ਫੀਲਿੰਗ ਕੀ ਆ। ਅਤੇ ਬਾਕੀ ਓਕੇ ਰਿਪੋਰਟ ਆ ਜੀ ਫਰੋਮ ਪਾਕਿਸਤਾਨ। ਥੈਂਕ ਯੂ ਵੀਰੇ ਬਹਿਰੋਜ਼ ਆਲਮ ਜੀ, ਜਸ ਬਲੋਗ ਬਹੁਤ ਹੈ। ਅੱਛਾ ਕਹਿੰਦੇ ਫੇਕ ਪੇਜ ਬਹੁਤ ਹੈ ਜੀ ਤੁਹਾਡੇ, ਇਹਦਾ ਕੋਈ ਸਲਿਊਸ਼ਨ? ਵੀਰੇ ਫੇਕ ਪੇਜ ਬਹੁਤ ਬਣ ਜਾਂਦੇ ਨੇ, ਬਟ ਜਿਹਦੇ ਨਾਲ ਨੀਲਾ ਟੀਕਾ ਲੱਗਿਆ ਹੁੰਦਾ ਉਹੀ ਰਾਈਟ ਆ, ਤੁਸੀਂ ਨੀਲੇ ਟਿੱਕੇ ਵਾਲੇ ਨੂੰ ਲੱਭੋ ਜੀ, ਆਪਣੇ ਆਪ ਲੱਭ ਜਾਣ। ਓਕੇ ਜੀ, ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ, ਫਿਰ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਜੀ, ਲਵ ਯੂ ਆਲ। ਇੱਕ ਵਾਰੀ ਫਿਰ ਯਾਦ ਰੱਖਿਓ 6 ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਹੈ ਜੀ ਵਰਲਡ ਵਾਈਡ ਸੂਬੇਦਾਰ ਜੋਗਿੰਦਰ ਸਿੰਘ।